जी अस्सलाम वालेकुम, मैं हूं शफकत रज़ा और इस वक्त आप देख रहे हैं अलबेला टीवी और अलबेला टीवी पे हमारा प्रोग्राम अफरा तफरी। मेरे साथ हैं हर प्रोग्राम की तरह सलीम अलबेला साहब और मैं सलीम अलबेला साहब से अच्छी अच्छी अब आज बातें करेंगे, मालूमाती भी होंगी, तंज़ो मज़ा भी होगा। सबसे बड़ी बात यह है कि आज का जो हमारा मौजू है वो पाकिस्तान की मईशत पर है कि डॉलर को सुना है के पर लग गए हैं। जी सलीम साहब, आप क्या कहेंगे इसके बारे में? वो भाई शफकत की दसीए की गल करिए, डॉलर महंगा होने नाल पाकिस्तान की मईशत नूं इन्ना नुकसान हो रहा ना, मैं तुहानूं दस नहीं सकता। वो पाकिस्तानी बिजनेसमैन लोग बेचारे चंगे भले रात नूं सौंदे फ्रैश हो के दिने उठते आ, उन्हां दा रुपया यकीन करो बंगलादेश अफगानिस्तान नालों भी सस्ता होया। वह सुन के उन्होंने कोई ना कोई बीमारी लग जाती तो डॉलर फिर उत्ते चला जाता। ये लगता डालर नहीं हो गया, शुरली हो गई जी, ब्याह तो नहीं चलाई थी। हाँ जी, उत्ते जाके तो रंग सत रंग छड़ दी है, ये सानू रुपया भी नहीं छड़ रहा। और तुसी मेरी सेहत ही वेख लो, सारे रोजे मैं रख रहा, इबादत मैं कर रहा, तो दर्जात बुलंद हो रहे डालर साहब के। वो भाई शफकत, ये डालर साड़न ना सस्ता नहीं होना। और किस तरह होना जी? मैं तो कहना जेडे डालर बनाते हैं ना उत्थे जाना चाहिए। अच्छा, उन्होंने पैर ही पै जाइए, उन्होंने कही भाई ये दो तारा घट पा दे, तू आज हल्का कर दे कागज, ये ताकि डालर भी सस्ता हो जाए। यानी कि तुहाडा मतलब है भी जिहड़ी डालर दे विच तार चमकदी पई तुसी चाहुंदे हो कि लंमी बड़ी हो छोटी कर दिओ? आ भी असी तार कोलों की लैणा, असी कहड़ा उत्ते कपड़े सुकणे पाउणे आ। या इह कहड़ा उह तार है कि जिहड़ी पढ़ के ते लोग रोण लग पैंदे सी, रोणा पिटणा पै जांदा सी? इह लंमी तार दे बारे दलेर महंदी ने भी गाया ना, की बोलो तारा रारा। अच्छा, बोलो तारा रारा उह है। हां जी, उह शफकत भाई डालर महंगा होण नाल तुहानूं पता किन्ने नुकसानात हो रहे हैं जी। महंगाई इन्नी वध गई है, इशारियां दे उत्ते चंगे भले जवान मुंडे सुरखी पाउडर ला के खुसरे बन के तो मंग रहे हैं। अच्छा, और मैं कल एक इशारे से गया, मैं उन्होंने खिलार लिया। हाँ हाँ, मैं भी बिचों निकल आया, मैं कहा यार तुम्हें शर्म नहीं आती, तुम सुरखी पाउडर ला के खुसरे बन के इतने मंग रहे हो? वो कहते असं कल मंगने, हकूमत नहीं मंगन दी, बड़े बड़े वजीर मंगन दे। मैं कहा सुरखी पाउडर तो नहीं ना लाते? अच्छा, वो कहते भावें सुरखी पाउडर नहीं लाते, सुरखी पाउडर वाले पसंद तो करते हैं ना, जिस तरह सानू पसंद करते हैं। यानी तुहाडा मतलब है कि हुक्मरान सुरखी पाउडर भावे नहीं लाउंदे लेकिन मंगदे ते ओह वी साडे वांगू? हां, एक खुसरा कहंदा हा है सुरखी पाउडर भावे नहीं लाउंदे, सारी कौम नूं दात लाउंदा है, दसो। खुसरे भी उन्हां बारे गल कर रहे हैं। अच्छा अलबेला साहब, वैसे मैनूं एक गल दी समझ नहीं आई, फिर जिन्ना जिन्ना तुसीं महंगाई दा रौला पाया है। हां जी, मैनूं ते इन्नी महंगाई नज़र नहीं आ। ओ शफकत भाई, जिस मुल्क च तुसीं रहिंदे हो ना, बारसलोना स्पेन च जी, उत्थे महंगाई कित्थे नज़र आउणी है? ਤੁਸੀਂ ਪਾਕਿਸਤਾਨ ਆਓ, ਤੁਹਾਨੂੰ ਨਜ਼ਰ ਆਵੇ ਮਹਿੰਗਾਈ ਕਿੱਥੇ ਹੈ। ਅੱਛਾ ਜੀ, ਉਹ ਕਿਸ ਤਰ੍ਹਾਂ ਨਜ਼ਰ ਆਏਗੀ? ਇਹ ਤਾਂ ਉਹ ਹਿਸਾਬ ਹੋ ਗਿਆ, ਇੱਕ ਬੰਦੇ ਨੇ ਕਿਹਾ ਨਾ ਆਪਣੀ ਬੁੱਢੀ ਨੂੰ ਕਿ ਆਲੂ ਵਾਲੇ ਪਰੌਂਠੇ ਪਕਾ, ਉਹ ਵਿਚਾਰੀ ਨੇ ਪਕਾ ਤੇ, ਉਹ ਕਹਿੰਦਾ ਤੈਨੂੰ ਮੈਂ ਕਿਹਾ ਆਲੂ ਵਾਲੇ ਪਰੌਂਠੇ ਪਕਾ ਵਿੱਚ ਆਲੂ ਤਾਂ ਨਜ਼ਰ ਨਹੀਂ ਆ ਰਹੇ। ਉਹ ਕਹਿੰਦੀ ਜਿੱਦਾਂ ਮੈਂ ਨਹੀਂ ਤੈਨੂੰ ਕੱਲ੍ਹ ਕਿਹਾ ਸੀ ਕਿ ਕਾਬਲੀ ਪਲਾ ਪਕਾ, ਅਤੇ ਵਿੱਚ ਕਾਬਲ ਤਾਂ ਨਜ਼ਰ ਆਇਆ ਨਹੀਂ। ਚਲੋ, ਇਹ ਵੀ ਤੁਹਾਡੀ ਅੱਛੀ ਗੱਲ ਹੈ ਸਲੀਮ ਅਲਬੇਲਾ ਸਾਹਿਬ, ਕਿ ਨਜ਼ਰ ਦਾ ਜਿਹੜਾ ਸੈਟਅਪ ਹੈ, ਨਜ਼ਰ ਦਾ ਜਿਹੜਾ ਸਟੇਟਸ ਤੁਸੀਂ ਰੱਖਿਆ ਉਹ ਐਸਾ ਹੈ ਕਿ ਜਿਹੜੀ ਚੀਜ਼ ਕਹੀ ਜਾਏ ਉਹ ਨਜ਼ਰ ਵੀ ਆਉਣੀ ਚਾਹੀਦੀ ਹੈ ਨਾ, ਮਹਿੰਗਾਈ ਨਜ਼ਰ ਆ ਰਹੀ ਹੈ, ਦੂਰੋਂ ਦੂਰੋਂ ਨਜ਼ਰ ਆ ਰਹੀ। ਅੱਛਾ, ਅਤੇ ਜਿਹੜੇ ਮਰੀਜ਼ ਤੁਸੀਂ ਕਹਿ ਰਹੇ ਹੋ ਕਿ ਮੁਖਤਲਿਫ ਪਾਕਿਸਤਾਨੀ ਜਿਹੜੇ ਨੇ ਉਹ ਮੁਬਤਲਾ ਹੋ ਰਹੇ ਨੇ ਬਿਮਾਰੀਆਂ, ਜ਼ਿਹਨੀ ਬਿਮਾਰੀਆਂ ਦੇ ਵਿੱਚ? ਹਾਂਜੀ। ਕਿਸ ਤਰ੍ਹਾਂ ਫਿਰ ਮੈਡੀਸਨ ਲੈਂਦੇ ਨੇ ਜਾ ਕੇ, ਕੀ ਕਹਿੰਦੇ ਨੇ ਜਾ ਕੇ, ਕੀ ਹੋ ਗਿਆ ਸਾਨੂੰ? ਮੈਡੀਸਨ ਕੀ ਲੈਣੀ ਹੈ? ਡਾਕਟਰ ਕੋਲ ਇੱਕ ਬੰਦਾ ਗਿਆ, ਉਹਨੇ ਕਿਹਾ ਜੀ ਡਾਕਟਰ ਸਾਹਿਬ ਮੇਰੇ ਹਾਲਾਤ ਬਹੁਤ ਮਾੜੇ, ਦਰਦ ਹੁੰਦੀ ਹੈ, ਚੱਕਰ ਆਉਂਦੇ ਆ। ਉਹਨੇ ਕਿਹਾ ਮਸਲਾ ਕੀ ਆ? ਉਹ ਕਹਿੰਦਾ ਮਸਲਾ ਕੋਈ ਵੀ ਨਹੀਂ, ਮੈਂ ਚੰਗਾ ਭਲਾ ਰਾਤ ਨੂੰ ਸੌਂਦਾ ਵਾਂ, ਠੀਕ ਹੈ, ਦਿਨੇ ਉੱਠਣਾ ਡਾਲਰ ਵਧਿਆ ਹੁੰਦਾ, ਰੁਪਈਆ ਥੱਲੇ ਆਇਆ ਹੁੰਦਾ, ਠੀਕ ਹੈ। ਤੂੰ ਡਾਕਟਰ ਨੇ ਵੀ ਉਹਨੂੰ ਫਿਰ ਦਵਾਈ ਦਿੱਤੀ ਹੈ ਲੇਕਿਨ ਪਰਹੇਜ਼ ਵੀ ਦੱਸਿਆ। ਉਹ ਕੀ? ਉਹਨੇ ਕਿਹਾ ਜੀ ਤੁਸੀਂ ਨਾ ਨਿਊਜ਼ ਚੈਨਲ ਨਹੀਂ ਵੇਖਣੇ, ਅੱਛਾ ਜੀ, ਔਰ ਪੈਟਰੋਲ ਦਾ ਭਾਅ ਨਹੀਂ ਪੁੱਛਣਾ, ਠੀਕ ਹੈ, ਗੋਸ਼ਤ ਜਿੱਥੇ ਟੰਗਿਆ ਹੋਵੇ ਉਹਦੇ ਅੱਗੋਂ ਛੇਤੀ ਲੰਘ ਜਾਣਾ, ਅੱਛਾ ਜੀ, ਹਾਂਜੀ, ਠੀਕ ਹੈ, ਸਬਜ਼ੀ ਦਾ ਵੀ ਭਾਅ ਨਹੀਂ ਪੁੱਛਣਾ। ਵਾਹ, ਇਹਦੇ ਇਹ ਇਤਿਹਾਤਾਂ ਦੱਸੀਆਂ ਕਿ ਇਹਦੇ ਨਾਲ ਤੁਹਾਡੀ ਬਿਮਾਰੀ ਦੂਰ ਹੋ ਜੀ। ਹਾਂਜੀ, ਔਰ ਹੁਕਮਰਾਨਾਂ ਨੇ ਜਿਹੜੇ ਵਾਅਦੇ ਕੀਤੇ ਨੇ, ਹੁਕਮਰਾਨਾਂ ਨੇ ਕਿਹੜੇ ਵਾਅਦੇ ਕੀਤੇ ਜੀ? ਉਹਨਾਂ ਤੇ ਯਕੀਨ ਰੱਖਣਾ, ਯਾਨੀ ਮਰੀਜ਼ ਨੂੰ ਇਹ ਕਿਹਾ ਗਿਆ? ਹਾਂ, ਉਹ ਕਹਿੰਦੇ ਜੀ ਬਲਕਿ ਤੁਸੀਂ ਉਹਨਾਂ ਨਾਲ ਦੇਖਣਾ ਹੀ, ਠੀਕ ਹੈ, ਤੁਸੀਂ ਇਹ ਵੀ ਭੁੱਲ ਜਾਓਗੇ ਉਹਨਾਂ ਨੇ ਕੁਝ ਕਿਹਾ ਸੀ ਹੁਕਮਰਾਨਾਂ ਨੇ। ਹਾਂਜੀ, ਐਵੇਂ ਗੁੰਮਨਾਮ ਹੋ ਕੇ ਫਿਰੀ ਜਾਓ, ਫਿਰ ਤੁਹਾਡੀ ਜ਼ਿੰਦਗੀ ਵਧੀਆ। ਅੱਛਾ ਸ਼ਫਕਤ ਭਾਈ, ਤੁਸੀਂ ਸਪੇਨ 'ਚ ਹੁੰਦੇ ਹੋ ਜੀ ਜੀ, ਅਤੇ ਉੱਥੋਂ ਦੇ ਜਿਹੜੇ ਸਪੈਨਿਸ਼ ਆ, ਸਪੈਨਿਸ਼ ਹੀ ਹੁੰਦੇ ਜੀ? ਸਪੈਨਿਸ਼, ਜਿਸ ਤਰ੍ਹਾਂ ਅਸੀਂ ਪਾਕਿਸਤਾਨੀ ਜੀ, ਬਿਲਕੁਲ ਸਪੈਨਿਸ਼ ਜੀ, ਬਿਲਕੁਲ। ਉਹ ਸਾਡੇ ਮੁਲਕ ਦੇ ਬਾਰੇ ਜਾਂ ਆਪਣੇ ਮੁਲਕ ਦੇ ਹਾਲਾਤ ਦੇ ਬਾਰੇ ਕੁਛ ਨਹੀਂ ਦੱਸਦੇ ਜੀ? ਉਹ ਬਿਲਕੁਲ ਸਾਡੇ ਮੁਲਕ ਦੇ ਬਾਰੇ ਗੱਲਾਂ ਕਰਦੇ ਆ। ਅੱਛਾ, ਲੇਕਿਨ ਅਸੀਂ ਇਨਸ਼ਾਅੱਲਾ ਤਾਲਾ ਕਦੀ ਸ਼ਰਮਿੰਦਾ ਨਹੀਂ ਹੋਏ। ਹੁਣ ਹਾਂ, ਉਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ, ਇੱਕ ਸਪੈਨਿਸ਼ ਨੇ, ਕਿ ਸ਼ਫਕਤ ਜੀ ਇਹ ਦੱਸੋ ਕਿ ਤੁਹਾਡੇ ਅਤੇ ਮੁਲਕ ਦਾ ਜਿਹੜਾ ਵਜ਼ੀਰ ਆਜ਼ਮ ਹੈ ਉਹਦੀ ਤਾਂ ਕੋਈ ਮਤਲਬ ਹੈ ਕਿ ਇੱਜ਼ਤ ਤੋਂ ਇਹਤਰਾਮ ਨਹੀਂ, ਅਮੈਰੀਕਾ ਏਅਰਪੋਰਟ 'ਤੇ ਉਤਰੇ ਆ ਨਿਊਯਾਰਕ, ਅਤੇ ਸਾਰੇ ਕੱਪੜੇ ਲਵਾ ਕੇ ਉਹਦੀ ਤਲਾਸ਼ੀ ਲਈ ਗਈ ਹੈ, ਹੋਰ ਮੁਲਕਾਂ ਦੇ ਸਦਰਾਂ ਨਾਲ ਜਾਂ ਵਜ਼ੀਰ ਆਜ਼ਮ ਨਾਲ ਇਸ ਤਰ੍ਹਾਂ ਨਹੀਂ ਹੁੰਦਾ।
ਮੈਂ ਵੀ ਫਿਰ ਪਾਕਿਸਤਾਨੀ ਸੀ, ਮੈਂ ਫਿਰ ਨਹੀਂ ਸ਼ਰਮਿੰਦਾ ਹੋਇਆ। ਮੈਂ ਉਹਨੂੰ ਦੱਸਿਆ, ਮੈਂ ਕਿਹਾ ਸਰ ਗੱਲ ਇਹ ਹੈ ਕਿ ਉਹ ਕੱਪੜੇ ਅਮਰੀਕਾ ਵਾਲਿਆਂ ਨੇ ਦਿੱਤੇ ਸੀ ਅਤੇ ਉਹਨਾਂ ਨੇ ਲਵਾ ਲਏ, ਜੇ ਕਿਤੇ ਹੁੰਦੇ ਸਾਡੇ ਵਜ਼ੀਰ ਆਜ਼ਮ ਦੇ ਆਪਣੇ ਤਾਂ ਫਿਰ ਉਹ ਲਵਾ ਕੇ ਵਿਖਾਉਂਦੇ, ਸਾਰਾ ਕੁਛ ਤਾਂ ਸਾਨੂੰ ਉਹਨਾਂ ਨੇ ਦਿੱਤਾ। ਨਹੀਂ ਵੈਸੇ ਚਾਹੀਦਾ ਸੀ ਵਜ਼ੀਰ ਨੂੰ ਵੀ ਇੱਕ ਸੂਟ ਇੱਥੋਂ ਨਾਲ ਲੈ ਜਾਂਦਾ ਤਿਆਤਨ। ਆਹ ਵੀ ਅਗਰ ਇੱਕ ਲਵਾਉਣ ਰੱਖ ਲਓ, ਮੈਂ ਆਪਣੇ ਪਾ ਲੈਣਾ। ਨਹੀਂ ਲੇਕਿਨ ਇਹ ਤੁਹਾਨੂੰ ਦੱਸੀ ਕਿ ਉਹਨਾਂ ਨੇ ਜਦੋਂ ਕੱਪੜੇ ਲਵਾਏ ਸੀ ਨਾ, ਉਹਨਾਂ ਨੇ 5-7 ਮਿੰਟ ਫਿਰ ਕੁਛ ਚੀਜ਼ ਪਾਉਣ ਨਹੀਂ ਦਿੱਤੀ। ਓਏ ਹੋਏ ਹੋਏ, ਕੁਛ ਵੀ ਨਹੀਂ ਪਾਉਣ ਦਿੱਤੀ। ਹਾਂਜੀ, ਤਾਂ ਇਸ ਵਾਸਤੇ ਇੱਕ ਲੈਂਦੇ ਜਾਂ ਦੋ ਲੈਂਦੇ ਜਾਂ 3 ਸੂਟ ਨਾਲ ਲੈ ਲੈਂਦੇ, ਉਹਨਾਂ ਨੇ ਇਸਤੇਮਾਲ ਨਹੀਂ ਸੀ ਕਰਨ ਦੇਣੇ। ਉਹਨਾਂ ਨੇ ਆਪਣੀ ਮਰਜ਼ੀ, ਕਾਨੂੰਨ ਦੇ ਦਾਇਰੇ ਦੇ ਮੁਤਾਬਕ ਹੀ ਉੱਥੇ ਇਕੁਐਲਿਟੀ ਹੈ। ਅੱਛਾ, ਉੱਥੇ ਕੋਈ ਵਜ਼ੀਰ ਆਜ਼ਮ ਨਹੀਂ, ਕੋਈ ਸਦਰ ਨਹੀਂ, ਕੋਈ ਮਨਿਸਟਰ ਨਹੀਂ, ਕੋਈ ਕੁਛ ਨਹੀਂ। ਉਹ ਮਸ਼ੀਨ ਜੀ ਚੇਂਜ ਖਿਲਾਰ ਦਿੰਦੇ ਆ। ਐਗਜ਼ੈਕਟ, ਮੈਨੂੰ ਲੱਗਦਾ ਐਕਸਰੇ ਕਰਨ ਲੱਗੇ ਆ। ਹਾਂਜੀ, ਉਹ ਹੁੰਦੇ ਐਕਸਰੇ ਨੇ, ਉਹਦੇ 'ਚ ਹਰ ਚੀਜ਼ ਨਜ਼ਰ ਆ ਜਾਂਦੀ। ਓਏ ਹੋਏ, ਯਾਨੀ ਕਿ ਅੰਦਰ ਪਸਲੀਆਂ ਵੀ ਨਜ਼ਰ ਆ ਜਾਂਦੀਆਂ। ਹੁਣ ਤੇ ਐਸੀ ਮਸ਼ੀਨ ਅਮਰੀਕਾ ਵਾਲੇ ਪਾਕਿਸਤਾਨੀ ਵਜ਼ੀਰਾਂ ਲਈ ਬਣਾ ਰਹੇ ਨੇ ਕਿ ਉਹ ਇੰਜ ਕਰਕੇ ਖਲੋਣਗੇ ਨਾ ਜਦੋਂ ਵਿੱਚ। ਹਾਂਜੀ, ਤੇ ਉਹਨਾਂ ਦੀ ਨੀਅਤ ਦਾ ਵੀ ਪਤਾ ਲੱਗ ਜਾਏਗਾ। ਵਾਹ ਵਾਹ ਵਾਹ, ਫੇਰ ਤੇ ਬਦਨੀਤਾ ਕੋ ਹੋਏਗਾ ਹੀ ਨਹੀਂ। ਜਿਹੜੀ ਨੀਅਤ ਅੱਛੀ ਨਹੀਂ ਹੋਈ ਉਹਨੂੰ ਉੱਥੋਂ ਹੀ ਵਾਪਸ ਉੱਥੋਂ ਹੀ ਡਿਪੋਰਟ ਕਰ ਦੇਣਗੇ। ਬਹੁਤ ਅੱਛਾ, ਹੁਣ ਤਾਂ ਜਨਾਬ ਸਬਦ ਬੱਤੀ ਬਲਿਆ ਕਰੇਗੀ ਕਿ ਇਹ ਬੰਦਾ ਠੀਕ ਹੈ, ਇਹਨੂੰ ਲੰਘਾ ਦਿਓ। ਸੁਰਖ ਬੱਤੀ ਬਲੀ ਤੁਹਾਨੂੰ ਪਤਾ ਲੱਗ ਜਾਏਗਾ ਇਹਦੇ ਜ਼ਿਹਨ 'ਚ ਇਹ ਬੁਰੇ ਬੁਰੇ ਅਲਫਾਜ਼ ਤੋਂ ਨਵਾਜ਼ ਰਿਹਾ ਸਾਡੇ ਸਦਰ ਨੂੰ, ਸਾਡੀਆਂ ਪੋਲਿਸੀਆਂ ਨੂੰ। ਵੈਸੇ ਇਹੋ ਜਿਹੀਆਂ ਸ਼ਫਕਤ ਭਾਈ ਮਸ਼ੀਨਾਂ ਸਾਡੇ ਪਾਕਿਸਤਾਨ 'ਚ ਹੋਣੀਆਂ ਚਾਹੀਦੀਆਂ। ਬਿਲਕੁਲ ਹੋਣੀਆਂ ਚਾਹੀਦੀਆਂ। ਥਾਣੇ ਲੱਗੀ ਆ, ਇੱਕ ਕਚਹਿਰੀਆਂ 'ਚ ਲੱਗੀ ਆ, ਇੱਕ ਆਪਣਾ ਸਮਲੀਆ 'ਚ ਵੀ ਲੱਗੀ, ਕਿ ਇਹਨਾਂ ਦੇ ਦਿਲ 'ਚ ਹੈ ਕੀ ਹੈ। ਲੇਕਿਨ ਕਿਉਂ ਨਹੀਂ ਬਣਾਉਂਦੇ ਪਾਕਿਸਤਾਨ ਇਹੋ ਜਿਹੀਆਂ ਮਸ਼ੀਨਾਂ? ਇੰਜ ਬਣਾ ਸਕਦੇ ਆ, ਕਿਉਂ ਨਹੀਂ ਬਣਾਉਂਦੇ? ਇਹਨਾਂ ਨੇ ਲਾਉਣੀਆਂ ਨੇ ਤੇ ਚੁੱਕੀਆਂ ਜਾਣੀਆਂ। ਓਏ ਹੋਏ ਹੋਏ, ਮਸ਼ੀਨ ਨੂੰ ਇਹ ਵੀ ਨਹੀਂ ਪਤਾ ਹੋਣਾ ਵੀ ਇਹਦੇ ਦਿਲ 'ਚ ਇਹ ਹੈ, ਇਹਨੇ ਮੈਨੂੰ ਚੁੱਕ ਕੇ ਲੈ ਜਾਣਾ। ਚੁੱਕ ਕੇ ਲੈ ਜਾਣਾ। ਇਸ ਵਾਸਤੇ ਜਿਹੜਾ ਦੇਖੋ ਨਾ, ਸਾਡੇ ਮੁਲਕ 'ਚ ਸਬੀਲਾਂ ਦੇ ਨਾਲ ਜਿਹੜਾ ਪਾਣੀ, ਅੱਲਾ ਦੇ ਵਾਸਤੇ ਪਾਣੀ ਲਾਇਆ ਬੰਦਿਆਂ ਨੇ, ਉਹਦੇ ਨਾਲ ਜਿਹੜੇ ਗਲਾਸ ਲਟਕ ਰਹੇ ਉਹਨਾਂ ਨੂੰ ਸੰਗਲੀਆਂ ਤੇ ਜੰਦਰੀਆਂ ਲੱਗੀਆਂ ਹੁੰਦੀਆਂ ਨੇ। ਉੱਥੇ ਕਿਸੇ ਨੇ ਕੀ ਨੇਕੀ ਕਰਨੀ ਹੈ ਮੈਨੂੰ ਦੱਸੋ? ਵਾਕਈ ਮਾਨ, ਜੁੱਤੀ ਆਪਣੀ ਪੁਰਾਣੀ ਲੈ ਕੇ ਜਾਂਦੇ, ਨਵੀਂ ਪਾ ਕੇ ਨਿਕਲ ਜਾਂਦੇ ਆ। ਉਹ CCTV ਕੈਮਰਿਆਂ 'ਚ ਆਇਆ, ਉਹ ਵੀ ਬਿਲਕੁਲ ਠੀਕ ਆ। ਔਰ ਜਿਹੜੀ ਮਸ਼ੀਨ ਨਹੀਂ ਲਵਾਈ ਹੁੰਦੀ ਪਾਣੀ ਵਾਲੀ, ਹੁੰਦੀ ਫੀਸ ਬਿਲਿਲਾ ਲਿਖਿਆ ਹੁੰਦਾ, ਥੱਲੇ ਚੌਧਰੀ ਨਈਮ, ਚੌਧਰੀ ਬਸ਼ੀਰ, ਸੱਤ ਨਾਂ ਲਿਖੇ ਹੁੰਦੇ ਬੱਚਿਆਂ ਦੇ ਨਾਂ ਨਾਲ, ਮਤਲਬ ਘਰ ਦਾ ਐਡਰੈਸ ਵੀ ਲਿਖਾਇਆ ਹੁੰਦਾ। ਸਾਡਾ ਇੱਕ ਦੋਸਤ ਹੈ ਹਾਲੈਂਡ 'ਚ, MK ਪਾਸ਼ਾ, ਉਹ ਬੰਦਾ ਪਾਣੀ ਪੀਂਦਾ ਨਹੀਂ, ਨਾਂ ਨੂੰ ਪੜ੍ਹ ਕੇ ਠੰਡ ਪੈ ਜਾਂਦੀ। ਉਹ MK ਪਾਸ਼ਾ ਸਾਹਿਬ ਕਹਿੰਦੇ ਉਹਨਾਂ ਨੇ ਆਪਣੀ ਇੱਥੇ ਨਾ ਗੜੀ ਸ਼ਾਹੂ ਆਪਣੀ ਕਬਰ ਆਪੇ ਬਣਵਾ ਲਈ ਹੈ। ਅੱਛਾ, ਪਹਿਲੇ ਕਬਰ ਤਿਆਰ ਕਰਵਾ ਲਈ, ਤਾਂ ਉੱਤੇ ਲਿਖਿਆ ਕੀ ਭਲਾ ਉਹਨਾਂ ਨੇ? ਕੀ ਜੀ? ਕਮਿੰਗ ਸੂਨ, ਜਲਦੀ ਆ ਰਿਹਾ, ਜਲਦ ਆ ਰਿਹਾ। ਖੈਰ, ਇਹ ਗੱਲਾਂ ਚੱਲਦੀਆਂ ਰਹਿਣਗੀਆਂ, ਤਾਂ ਸਲੀਮ ਅਲਬਿਲਾ ਸਾਹਿਬ ਵੀ ਹਮਾਰੇ ਸਾਥ ਹੈ, ਹਮ ਇਸ ਪ੍ਰੋਗਰਾਮ ਕੋ ਇਸੀ ਤਰ੍ਹਾਂ ਕੈਰੀ ਔਨ ਰੱਖੇਂਗੇ। ਛੋਟੇ ਛੋਟੇ ਸਕਿੱਡਸ ਹਮ ਪੇਸ਼ ਕੀਆ ਕਰੇਂਗੇ, ਉਹ ਜਿਤਨੇ ਬੜੇ ਅਦਾਕਾਰ ਹੈ ਪਾਕਿਸਤਾਨ ਕੇ, ਸਟੇਜ ਕੇ, ਫਿਲਮ ਕੇ, ਟੀਵੀ ਕੇ, ਹਮਾਰੇ ਪ੍ਰੋਗਰਾਮ ਮੇਂ ਵੋ ਵੀ ਆਇਆ ਕਰੇਂਗੇ। ਔਰ ਆਕਰ ਆਪਣੇ ਨਾਜ਼ਰੀਨ ਕੋ ਇਹ ਵੀ ਬਤਾਏ ਕਿ ਹਮ ਸਾਰੇ ਸ਼ੋਅ ਯਹਾਂ ਬੈਠ ਕਰ ਨਹੀਂ ਕਰੇਂਗੇ, ਹਮ ਰੋਡੋਂ ਪੇ ਜਾਏਂਗੇ ਜੀ। ਮਸਾਇਲ ਲੋਕੋਂਗੇ, ਮਤਲਬ ਜੋ ਲੋ ਤਬਕਾ ਲੋਕ ਹੈ ਨਾ, ਜ਼ਿਆਦਾ ਉਨਕੇ ਪਾਸ ਉਨਕੇ ਪਾਸ ਜਾਏਂਗੇ। ਮਜ਼ਦੂਰ ਤਬਕਾ ਜੋ ਹੈ, ਇਤਨਾ ਰਸ਼ ਹੋਤਾ ਹੈ ਕਿ ਇੱਕ ਜਬ ਗਾੜੀ ਰੁਕਤੀ ਹੈ ਜਾਕਰ ਮਜ਼ਦੂਰੋਂ ਕੇ ਪਾਸ, ਤੋ ਸੈਂਕੜੋ ਮਜ਼ਦੂਰ ਔਰ ਮਿਸਤਰੀ ਭਾਗ ਕਰ ਉਸ ਇੱਕ ਗਾੜੀ ਵਾਲੇ ਕੇ ਪਾਸ ਆਤੇ ਹੈ। ਉਹਨੇ ਭਾਵੇਂ ਰਾਹ ਪੁੱਛਣਾ ਹੋਵੇ, ਤਾਂ ਇਹ ਵੀ ਹੋਤਾ ਹੈ ਕਿ ਸ਼ਾਇਦ ਆਜ ਦਿਹਾੜੀ ਹਮਾਰੀ ਜੋ ਹੈ ਵੋ ਇਸ ਬੰਦੇ ਸੇ ਹਮੇ ਮਿਲਨੀ ਹੈ, ਲੇਕਿਨ ਵੋ ਵੀ ਕਈ ਸਵਾਲਾਂ ਕਰਕੇ ਚਲਾ ਜਾਤਾ ਹੈ। ਹਮ ਉਨ ਮਜ਼ਦੂਰੋਂ ਕੇ ਪਾਸ ਵੀ ਜਾਏਂਗੇ। ਯੇ ਜੋ ਜ਼ਨਾਨਸਤਾਨ ਕੇ ਜ਼ਨਾਨੇ ਹੈ, ਜੋ ਖੁਸਰੇ ਹੈ, ਜੋ ਐਸੇ ਨੌਜਵਾਨ ਹੈ ਜੋ ਮੇਕਅਪ ਕਰਕੇ ਇਸ਼ਾਰੋਂ ਪੇ ਮੰਗਤੇ ਹੈ, ਹਮ ਉਨਕੇ ਇੰਟਰਵਿਊ ਵੀ ਕਰੇਂਗੇ, ਬੜੇ ਬੜੇ ਸਿਆਸਤਦਾਨੋਂ ਸੇ ਵੀ ਮਿਲੇਂਗੇ, ਵਜ਼ਰਾ ਸੇ ਵੀ ਮਿਲੇਂਗੇ। ਔਰ ਸਭਸੇ ਬੜੀ ਬਾਤ ਇਹ ਹੈ ਕਿ ਜੋ ਫਨੂਨ ਲਤੀਫਾ ਸੇ ਤਾਲੁਕ ਰੱਖਤੇ ਹੈ ਲੋਕ, ਔਰ ਲੋਕੋਂ ਕੇ ਚਿਹਰੋਂ ਪੇ ਹੰਸੀ ਬਖੇਰਤੇ ਹੈ, ਮੈਂ ਔਰ ਸਲੀਮ ਅਲਬੇਲਾ ਸਾਹਿਬ ਇਨਸ਼ਾਅੱਲਾ ਤਾਲਾ ਉਨਕੇ ਇੰਟਰਵਿਊਜ਼ ਵੀ ਕਰੇਂਗੇ, ਔਰ ਐਸੇ ਇੰਟਰਵਿਊਜ਼ ਕਰੇਂਗੇ ਕਿ ਐਸੇ ਸਵਾਲਾਂ ਤੋਂ ਉਨਕੋ ਪਹਿਲੇ ਕਿਸੀ ਨੇ ਨਹੀਂ ਕੀਏ ਹੋਣਗੇ, ਔਰ ਉਹਨੇ ਜਵਾਬ ਦੇਣੇ ਮੈਂ ਮਜ਼ਾ ਆਏਗਾ, ਔਰ ਆਪ ਲੋਕੋਂ ਕੋ ਸੁਣਨੇ ਮੈਂ ਮਜ਼ਾ ਆਏਗਾ। ਜੀ ਸਲੀਮ ਸਾਹਿਬ, ਆਪ ਕੁਛ ਕਹਿਣਾ ਚਾਹਤੇ ਹੈ? ਬਸ ਮੈਂ ਯਹੀ ਕਹੂੰਗਾ, ਹਮਾਰੇ ਸਾਥ ਰਹੇ, ਔਰ ਬੇਸ਼ੱਕ ਭੂਖੇ ਰਹੇ। ਨਹੀਂ ਨਹੀਂ, ਇਨਸ਼ਾਅੱਲਾ ਤਾਲਾ ਰੋਟੀ ਦਾ ਵਾਅਦਾ ਤਾਂ ਅੱਲਾ ਨੇ ਕੀਆ ਹੈ, ਸਾਲਣ ਅਸੀਂ ਆਪ ਲੱਭਣਾ। ਅੱਛਾ, ਆਪ ਸ਼ਹਿਰੀ, ਆਪਨੇ ਅਭੀ ਬਤਾਇਆ ਕਿ ਆਪ ਸ਼ਹਿਰੀ ਔਰ ਰਫਤਾਰੀ, ਸ਼ਹਿਰੀ ਕਿਸ ਚੀਜ਼ ਸੇ ਕਰਤੇ ਸਲੀਮ? ਆਪਕੀ ਸਿਹਤ ਤੋ ਛੋਟੀ ਸੀ, ਥੋੜੀ ਸੀ, ਔਰ ਕਿਸ ਤਰ੍ਹਾਂ ਸ਼ਹਿਰੀ ਕਿਆ ਕਰਨੀ ਹੈ? ਦਹੀਂ ਲੱਸੀ ਹੋਤੀ ਹੈ। ਅੱਛਾ, ਉਸਕੋ ਦੇਖ ਲੇਤੇ ਹੈਂ ਬਸ? ਨਹੀਂ, ਇਹ ਚੀਜ਼ੇ ਮੁਝੇ ਮਾਫਕ ਨਹੀਂ ਹੈ। ਅੱਛਾ, ਮੈਂ ਜ਼ਿਆਦਾਤਰ ਮਤਲਬ ਆਇਲੀ ਚੀਜ਼ੇ ਖਾਤੇ ਹੈ ਆਪ? ਨਹੀਂ, ਕਮ ਆਇਲੀ। ਅੱਛਾ, ਕਮ ਆਇਲੀ, ਆਇਲੀ ਆਇਲੀ ਖਾਤਾ ਹੂੰ ਮੈਂ। ਹਮ ਜ਼ਿਆਦਾ ਸਾਲਨ ਸੇ ਰੋਟੀ ਖਾ ਲਈ ਔਰ ਪਾਣੀ ਪੀ ਲਿਆ, ਚਾਏ ਪੀ ਲਈ। ਅੱਛਾ, ਪਾਣੀ ਗਲਾਸ ਸੇ ਜਾਂ ਡ੍ਰੋਪਰ ਸੇ? ਹਾਂਜੀ, ਮੇਰਾ ਮਤਲਬ ਕਿ ਵੋ ਡ੍ਰੋਪਰ ਸੇ ਚੰਦ ਕਤਰੇ ਜਾਂ ਗਲਾਸ? ਡ੍ਰੋਪਰ ਸੇ ਮੈਂ ਪੀਤਾ ਹੂੰ ਪਾਣੀ, ਮੈਂ ਜ਼ਿਆਦਾ ਇਸਤੇਮਾਲ ਨਹੀਂ ਕਰਤਾ, ਕਿਉਂਕਿ ਅਗਰ ਮੈਂ ਜ਼ਿਆਦਾ ਇਸਤੇਮਾਲ ਕਰੂੰਗਾ ਫਿਰ ਹਮਾਰੇ ਪਾਕਿਸਤਾਨ ਮੇਂ ਡੈਮ ਨਹੀਂ ਬਨੇਗਾ, ਹਮਕੋ ਪਾਣੀ ਕੋ ਜ਼ਰਾ ਥੋੜ੍ਹਾ
कम इस्तेमाल करना चाहिए। गुड, तो सलीम अलबेला की इसी बात के साथ कि हमें डैम बनाना है, हमें पानी की इस फुकदान को भी पूरा करना है और मुस्तकबिल में अपने बच्चों को पानी जैसी दौलत से हमने माला माल रखना है, उसके लिए हमें डैम फंड में भी हिस्सा लेना चाहिए। तो सलीम अलबेला को, शफकत रज़ा को इजाज़त दीजिए। हम नाज़रीन आपसे मिलेंगे इंशाअल्लाह ताला अगले प्रोग्राम में। अल्लाह हाफिज़। अगर आप हमारी मजीद वीडियोस देखना चाहते हैं तो हमारा चैनल सब्सक्राइब करें और बेल आइकॉन दबा दें। ऐसे करके